ਸਾਲ 1691 ਨਦੌਣ ਦੀ ਜੰਗ ਦਾ ਕਾਰਨ ਸੀ ਮੁਗਲ ਸੂਬੇਦਾਰ ਖਲੀਫ ਖਾਨ ਦਾ ਲਾਲਚ। ਉਹ ਹਿਮਾਚਲ ਦੇ ਰਾਜਿਆਂ ਤੋਂ ਜ਼ਬਰਦਸਤੀ ਟੈਕਸ ਲੈਣਾ ਚਾਹੁੰਦਾ ਸੀ, ਪਰ ਰਾਜੇ ਇਕੱਲੇ ਕਮਜ਼ੋਰ ਸਨ। ਉਹ ਗੁਰੂ ਗੋਬਿੰਦ ਸਿੰਘ ਜੀ ਕੋਲ ਸਹਾਇਤਾ ਲਈ ਆਏ। ਗੁਰੂ ਸਾਹਿਬ ਨੇ ਨਿਆਂ ਦੇ ਲਈ ਆਪਣੀ ਫੌਜ ਮੈਦਾਨ ਵਿੱਚ ਉਤਾਰੀ। ਤਲਵਾਰਾਂ ਦੀਆਂ ਗੂੰਜਾਂ ਨਾਲ ਨਦੌਣ ਕੰਬਿਆ। ਨਤੀਜਾ, ਮੁਗਲ ਫੌਜ ਹਾਰ ਗਈ। ਗੁਰੂ ਜੀ ਦੀ ਜਿੱਤ ਨਾਲ ਰਾਜਿਆਂ ਨੂੰ ਟੈਕਸ ਤੋਂ ਆਜ਼ਾਦੀ ਮਿਲੀ। ਇਹ ਜੰਗ ਸਿਰਫ ਜਿੱਤ ਨਹੀਂ ਸੀ, ਇਹ ਨਿਆਂ, ਹਿੰਮਤ ਅਤੇ ਆਜ਼ਾਦੀ ਦੀ ਮਿਸਾਲ ਸੀ।